सत श्री अकाल जी, मैं गुरप्रीत डबड़ी खाना। दोस्तों, इस बार झोने की सीधी बिजाई करिए कि ना, इहदा फैसला करन तो पहला बीते वरे के तजर्बों तो मिले सबकों की पड़चोल कर लिए। बीते वरे बहुत सारे किसान भरावान ने लेबर ना मिलने के डरों वड्डे पद्धर से झोने की सीधी बिजाई की। किसान भरावान के इस रुझान का नजायज़ फायदा चुकद्या जदों DSR मशीना बनाने वाली फर्मां ने किसानां दी अन्नी लुट करनी शुरू की, उदों मैनू ना चाहते हुए भी झोने की सीधी बिजाई वाले मामले च दखल देना पिया। ना चाहते हुए भी इहदा मतलब यह है कि मैं निजी तौर पर झोने की सीधी बिजाई के पक्ष च नहीं हैगा, क्योंकि सीधी बिजाई वाले झोने के विच एक तो वध वार नदीनाशक जहर धरती उत्ते पाउणे पैंदे आ। नदीनाशक जहर पहला धरती की उपजाऊ शक्ति खोरा लाउंदे आ, फिर धरती ते रहण वालियां दी उपजाऊ शक्ति खोरा लाउंदे आ। मतलब किसी भी पक्षों ये साडे लई लाभकारी सौदा नहीं हैगा। इहदा खामियाजा सानू आउण वाले समें च भोगना पै सकदा, जिवें हरी क्रांति का खामियाजा असी अज भोगदे पए हां। पर जदों लुट शुरू होई मशीनां वालियां वल्लों किसानां दी, उदों मैनू इहदे विच दखल देना पिया, क्योंकि 2013-14 च मेरे एक मित्र गुरप्रीत शर्मा ने पिंड नियामतपुर नेड़े मलेरकोटला टिंडा वाली कणक बीजन वाली मशीन के नाल झोने की सीधी बिजाई की सी। तो वह गल मेरे ध्यान च सी, क्योंकि वह उन्हें मेरी राय नाल कीती सी। तो फिर मैं उस तजर्बे तो एक वीडियो के जरिए किसानों नू जाणू कराया, तो उन्होंने कहा कि लुट करवाने की लोड़ नहीं, तुहाडे घर च खड़ियां कणक बीजन वाली मशीनों के विच ही थोड़ा बहुता फेर बदल करके तुसीं इन्हां मशीनों वालियां दी लुट तों बच सकदे हो। तो उहदा किसानां ने लाहा भी लिया। हुण हुंदा की है, पिछले वरे कि जिवें जिवें लेबर मिलदी गई, किसान भरावान ने सीधे बीजे हुए झोने नू वाह वाह के उत्थे कद्दू वाला झोना लाउणा शुरू कर दिता। इहदे दो वड्डे रीजन सी। पहला तो किसान भरावां विच झोने सीधे बीजे झोने की कामयाबी नू लै के बेजकीनी दा होना, तो दूसरा सीधी बिजाई वाले झोने के विच नदीन ना कंट्रोल हो सकने, नदीन नाशक बेअसर हो गए तो नदीन झोने के उत्तों दी पै गए। ये करके भी किसानों ने झोना वाया वड्डे पद्धर ते। दो होर रीजन जिहड़े हैगे आ जिन्हां करके इस बार झोने की सीधी बिजाई थले जिहड़ा हैगा रकबा घट सकदा, वो ये है। पहला कि झोने की सीधी बिजाई नूं लैके ये गल कही गई सी कि जे आपां सीधी बिजाई करदे हां तां इहदे नाल पाणी की बचत हुंदी है, पर किसानां दी फीडबैक ये भी रही कि पाणी की बचत नहीं हुई, जां तां कद्दू वाले झोने जिन्ने ही पाणी लगे जां उस तों भी ज़्यादा पानी लगे। तो ये जुड़िया दूजा मसला, किसानों सीधी बिजाई करने तो बाद 2.5-3 महीने खेत चो निकलने का मौका ही नहीं मिले, उन्होंने सिर खुरकन की वेल नहीं मिली, वो झोना चल पवे ये लगातार उन्होंने खेत च रहना पिया, लगातार उत्थे मेहनत मारनी पई। ये एक होर रीजन है जिदे करके जिहड़ा हैगा ऐतकी सीधी बिजाई थले रकबा घट सकदा। पर बावजूद ये जेकर तुहाडा मन है झोने की सीधी बिजाई करन दा, तां ये जिहड़े नुक्ते आ इन्हां नू ध्यान च रख लो। पहला, 15 मई तो लैके 5 जून तक झोने की सीधी बिजाई वाला काम मुकम्मल कर लेना हर हिले। इस तो बाद जाऊंगे तो करंट हो के जिहड़ा हैगा तुहाडे नुकसान दीआं संभावनावां वधणगीआं। दूसरा, हल्कियां रेतलियां जमीनां दे विच झोने की सीधी बिजाई औखा ही नहीं करनी। तीसरा, गिल्ली गोहा सुक्की लोहा किस्म दीआं जमीनां दे विच तरवत्तर वाला झोना नहीं बीजना। जिहड़े किसानां ने बीते वरे अजिहीआं जमीनां च तरवत्तर वाली सीधी बिजाई कीती उह फेल होए, पर उस ही मौके उन्हां ही जमीनां च जिन्हां ने सुक्के वत्तर च सीधी बिजाई कीती उह कामयाब रहे। तां इहदा मतलब है कि गिल्ली गोहा सुक्की लोहा मतलब चीकनियां डाकर जमीनां दे विच जे तुसीं सीधी बिजाई करदी आ तां सुक्के वत्तर च करिओ, तरवत्तर हर जमीन दे विच कामयाब नहीं हैगा। अगला पॉइंट,
ਪਿਛਲੇ ਵਰੇ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਨੁਕਸਾਨ ਇਸ ਕਰਕੇ ਵੀ ਹੋ ਗਿਆ ਕਿ ਉਹ ਝੋਨੇ ਨੂੰ ਪਹਿਲਾਂ ਪਾਣੀ ਲਾਉਣ ਲਈ 20ਵੇਂ ਦਿਨ ਤੱਕ ਦਾ ਇੰਤਜ਼ਾਰ ਕਰਦੇ ਰਹੇ ਪਰ ਉਹਨਾਂ ਦਾ ਝੋਨਾ 13ਵੇਂ 14ਵੇਂ 15ਵੇਂ ਦਿਨ ਤੱਕ ਲੂ ਵਗਣ ਕਰਕੇ ਖੇਤ 'ਚ ਸੁੱਕਣਾ ਸ਼ੁਰੂ ਹੋ ਗਿਆ ਸੀ। ਜਿਹੜੇ ਕਿਸਾਨ ਉਸ ਮੌਕੇ ਹਲਕਾ ਜਿਹਾ ਪਾਣੀ ਦੇ ਕੇ ਝੋਨੇ ਨੂੰ ਬਚਾ ਗਏ ਉਹਨਾਂ ਦਾ ਫਾਇਦਾ ਹੋਇਆ ਅਤੇ ਜਿਹੜੇ ਕਿਸਾਨ 20ਵੇਂ ਦਿਨ ਦੇ ਇੰਤਜ਼ਾਰ 'ਚ ਰਹੇ ਉਹ ਉਹਨਾਂ ਦਾ ਅੱਧੇ ਤੋਂ ਵੱਧ ਖੇਤ ਜਿਹੜਾ ਹੈਗਾ ਖਾਲੀ ਹੋ ਗਿਆ, ਉਹਨਾਂ ਦਾ ਝੋਨਾ ਬਚ ਗਿਆ। ਤਾਂ ਇਸ ਵਰੇ ਤੁਸੀਂ ਇਹ ਗਲਤੀ ਨਹੀਂ ਕਰਨੀ, ਜੇਕਰ ਲੂ ਵਗਣ ਕਰਕੇ ਤੁਹਾਡਾ ਝੋਨਾ ਬਚਦਾ ਸੁੱਕਦਾ ਦਿਖੇ ਤਾਂ ਤੁਸੀਂ ਉਹਨੂੰ ਹਲਕਾ ਜਿਹਾ ਪਤਲਾ ਪਤਲਾ ਪਾਣੀ ਦਿੰਦੇ ਹੋਏ ਉਹਨੂੰ ਬਚਾ ਲੈਣਾ। ਉਸ ਤੋਂ ਅਗਲੀ ਗੱਲ, ਜੇਕਰ ਤੁਸੀਂ ਝੋਨੇ ਦੀ ਸਿੱਧੀ ਬਿਜਾਈ ਕਰਨ ਹੀ ਲੱਗੇ ਹੋ, ਚਾਹੇ ਬੀਜੋ ਤਰਵੱਤਰ 'ਚ ਅਤੇ ਚਾਹੇ ਬੀਜੋ ਖੁਸ਼ਕ ਵੱਤਰ 'ਚ, ਬੀਜ ਜਿਹੜਾ ਹੈਗਾ 1 ਤੋਂ 1.25 ਇੰਚ ਡੂੰਘਾ ਪਾਉਣਾ, ਨਾ ਇੱਦੂ ਜ਼ਿਆਦਾ ਡੂੰਘਾ ਪਾਉਣਾ ਅਤੇ ਨਾ ਇੱਦੂ ਉੱਤੇ ਰੱਖਣਾ, ਠੀਕ ਹੈ ਜੀ। ਅਤੇ ਇੱਕ ਹੋਰ ਚੀਜ਼, ਦਰਮਿਆਨੀਆਂ ਭਾਰੀਆਂ ਰਸੀਲੀਆਂ ਜ਼ਮੀਨਾਂ ਦੇ ਵਿੱਚ ਤੁਸੀਂ ਦੋਨਾਂ ਤਰ੍ਹਾਂ ਇੱਕ ਨਾਲ ਹੀ ਝੋਨੇ ਦੀ ਸਿੱਧੀ ਬਿਜਾਈ ਕਰ ਸਕਦੇ ਹੋ, ਤਰਵੱਤਰ ਵਾਲੀ ਵੀ ਕਰ ਸਕਦੇ ਹੋ, ਸੁੱਕੇ ਵੱਤਰ ਵਾਲੀ ਵੀ ਕਰ ਸਕਦੇ ਹੋ। ਸੋ ਇਹ ਤਾਂ ਸੀਗੇ ਕੁਝ ਨੁਕਤੇ ਜਿਹੜੇ ਸਿੱਧੀ ਬਿਜਾਈ ਨੂੰ ਲੈ ਕੇ ਤੁਹਾਡੇ ਨਾਲ ਸਾਂਝੇ ਕਰਨੇ ਸੀ, ਉਹ ਮੈਂ ਕਰ ਚੁੱਕਿਆ। ਹੁਣ ਗੱਲ ਕਰਦੇ ਹਾਂ ਜ਼ਮੀਨ ਦੀ ਤਿਆਰੀ ਦੀ। ਦੋਸਤੋ, ਜਿਨ੍ਹਾਂ ਨੇ ਤਰਵੱਤਰ 'ਚ ਸਿੱਧੀ ਬਿਜਾਈ ਕਰਨੀ ਹੈ ਉਹ ਵਾਹਣ ਨੂੰ ਵਾਸ ਵਾਰ ਕੇ 2 ਵਾਰ ਰੌਣੀ ਲਾ ਕੇ ਤਿਆਰ ਕਰਨਗੇ। 2 ਵਾਰ ਰੌਣੀ ਲਾਉਣ ਦਾ ਮਤਲਬ ਹੈ, ਇੱਕ ਤਾਂ ਮਕਸਦ ਹੈ, ਇੱਕ ਤਾਂ ਖਰਪਤਵਾਰ ਨਦੀਨ ਜੰਮ ਪੈਣ ਸਾਰੇ, ਅਤੇ ਦੂਸਰਾ ਪਿਛਲੇ ਵਰੇ ਦਾ ਝੋਨਾ ਹਰਾ ਹੋ ਜਾਵੇ। ਤਾਂ ਇੱਦਾਂ ਜਦੋਂ ਤੁਸੀਂ ਇਹ ਰੌਣੀ ਵਾਹ ਕੇ ਵਾਹਣ ਬਣਾਓਗੇ ਤਾਂ ਫਿਰ ਝੋਨੇ ਦੇ ਵਿੱਚ ਪਿਛਲੇ ਸਾਲ ਦਾ ਝੋਨੇ ਦਾ ਰਲਾ ਨਹੀਂ ਆਏਗਾ ਅਤੇ ਨਦੀਨ ਜਿਹੜੇ ਹੋਣ ਦੀ ਸੰਭਾਵਨਾ ਉਹ ਘਟੇਗੀ। ਖੁਸ਼ਕ ਵੱਤਰ ਵਾਲਿਆਂ ਨੇ ਵਾਹਣ ਨੂੰ ਬਣਾ ਸਵਾਰ ਕੇ ਜਿਹੜਾ ਹੈਗਾ ਤਿਆਰ ਕਰ ਲੈਣਾ, ਲੇਜ਼ਰ ਲੈਵਲ ਕਰਨਾ। ਤਰਵੱਤਰ ਵਾਲਿਆਂ ਨੇ ਵੀ ਲੇਜ਼ਰ ਲੈਵਲ ਕਰਨਾ, ਖੁਸ਼ਕ ਵੱਤਰ ਵਾਲਿਆਂ ਨੇ ਵੀ ਕਰਨਾ, ਠੀਕ ਹੈ ਜੀ। ਤਾਂ ਵਾਹਣ ਨੂੰ ਬਣਾਉਂਦੇ ਸਮੇਂ ਤੁਸੀਂ ਖੇਤ ਦੇ ਵਿੱਚ ਜ਼ਮੀਨ ਦੀ ਤਿਆਰੀ ਨੂੰ ਲੈ ਕੇ, ਜਿਨ੍ਹਾਂ ਨੇ ਕਣਕ ਦੇ ਵਿੱਚ DAP ਪਾਈ ਆ ਉਹ ਝੋਨੇ ਦੇ ਵਿੱਚ DAP ਨਹੀਂ ਪਾਉਣਗੇ। ਬਹੁਤ ਸਾਰੇ ਕਿਸਾਨ ਭਰਾ DAP ਪਾ ਕੇ ਝੋਨਾ ਬੀਜਦੇ ਆ, ਉਹਦੀ ਕੋਈ ਲੋੜ ਨਹੀਂ ਹੈਗੀ। ਪੋਟਾਸ਼ ਵੀ ਤਾਂ ਹੀ ਪਾਓ ਜੇਕਰ ਤੁਹਾਡੀ ਸੋਇਲ ਟੈਸਟ ਰਿਪੋਰਟ ਦੇ ਵਿੱਚ ਉਹਨਾਂ ਨੇ ਰਿਕਮੈਂਡ ਕੀਤੀ ਹੈ ਵੀ ਇੰਨੀ ਕੁ ਪੋਟਾਸ਼ ਪਾ ਲਓ ਤਾਂ ਪਾਇਓ, ਨਹੀਂ ਤਾਂ ਲੋੜ ਨਹੀਂ ਪਏਗੀ। ਅਤੇ ਲੋੜ ਉਹਨਾਂ ਨੂੰ ਹੀ ਪਏਗੀ ਜਿਨ੍ਹਾਂ ਨੇ ਕਣਕ ਦੇ ਨਾਰ ਨੂੰ ਅੱਗ ਲਾ ਕੇ ਉੱਥੇ ਝੋਨੇ ਦੀ ਸਿੱਧੀ ਬਿਜਾਈ ਕਰਨੀ ਹੈ। ਪੋਟਾਸ਼ ਪਾਉਣ ਦੀ ਲੋੜ ਵੱਧ ਤੋਂ ਵੱਧ ਉਹਨਾਂ ਨੂੰ ਪੈ ਸਕਦੀ ਹੈ। ਇਹਦੇ ਇਲਾਵਾ ਜੇਕਰ ਕੋਈ ਛੋਟੇ ਤੱਤ ਜਿੰਕ ਵਗੈਰਾ ਦੀ ਉਹ ਰਿਕਮੈਂਡੇਸ਼ਨ ਕਰਦੇ ਆ ਸੋਇਲ ਟੈਸਟ ਦੇ ਹਿਸਾਬ ਨਾਲ, ਤਾਂ ਉਹ ਤੁਸੀਂ ਤਾਂ ਪਾ ਲੈਣਾ, ਠੀਕ ਹੈ ਜੀ। ਅਤੇ DAP ਪਾਉਣ ਦੀ ਉੱਕਾ ਹੀ ਲੋੜ ਨਹੀਂ ਹੈਗੀ। 12-32-16 ਤੁਸੀਂ 30 ਕਿਲੋ ਪ੍ਰਤੀ ਏਕੜ ਪਾ ਕੇ ਜ਼ਮੀਨ ਜ਼ਰੂਰ ਤਿਆਰ ਕਰ ਸਕਦੇ ਹੋ, ਠੀਕ ਹੈ ਜੀ। ਇਹ ਤਰਵੱਤਰ ਵਾਲਿਆਂ ਲਈ ਵੀ ਹੈ ਅਤੇ ਖੁਸ਼ਕ ਵੱਤਰ ਵਾਲਿਆਂ ਲਈ ਵੀ ਹੈ ਜ਼ਮੀਨ ਦੀ ਤਿਆਰੀ। ਜੇਕਰ ਤੁਸੀਂ ਇਹਨਾਂ ਤੋਂ ਕੋਈ ਵੀ ਨਹੀਂ ਪਾਉਣਾ ਚਾਹੁੰਦੇ ਤਾਂ ਜਿਹੜਾ ਹੈਗਾ 20-25 ਕਿਲੋ ਸਰ੍ਹੋਂ ਦੀ ਪੀਠੀ ਹੋਈ ਖਲ ਅਤੇ 10-12 ਕਿਲੋ ਹਰਾ ਕਸ਼ੀਸ਼ ਉਹ ਜ਼ਮੀਨ ਦੇ ਵਿੱਚ ਤੁਸੀਂ ਪਾ ਸਕਦੇ ਹੋ। ਅਤੇ ਦੱਸੇ ਹੋਏ ਮਾਤਰਾ ਦੇ ਵਿੱਚ ਕੋਈ ਜੇ ਕੋਈ ਜਿੰਕ ਪਾਉਣ ਦੀ ਲੋੜ ਹੈ ਸੋਇਲ ਟੈਸਟ ਦੇ ਆਧਾਰ 'ਤੇ ਤਾਂ ਉਹ ਵੀ ਤੁਸੀਂ ਪਾ ਕੇ ਜ਼ਮੀਨ ਤਿਆਰ ਕਰ ਲੈਣੀ ਹੈ। ਜ਼ਮੀਨ ਤਿਆਰ ਕਰਕੇ ਚੰਗੀ ਤਰ੍ਹਾਂ ਲੇਜ਼ਰ ਲੈਵਲ ਕਰਕੇ ਤੁਹਾਡੀ ਜ਼ਮੀਨ ਝੋਨੇ ਦੀ ਸਿੱਧੀ ਬਿਜਾਈ ਵਾਸਤੇ ਤਿਆਰ ਹੈ। ਤਰਵੱਤਰ ਵਾਲਿਆਂ ਨੇ ਝੋਨਾ ਜਿਹੜਾ ਹੈਗਾ ਉਹ ਪਿਛਲੇ ਪੈਰ ਬੀਜਣਾ ਸ਼ੁਰੂ ਕਰਨਾ, ਅਤੇ ਖੁਸ਼ਕ ਵੱਤਰ ਵਾਲੇ ਆਪਣੀ ਸਹੂਲਤ ਅਨੁਸਾਰ ਜਦੋਂ ਵੀ ਉਹਨਾਂ ਕੋਲ ਪਾਣੀ ਦਾ ਪ੍ਰਬੰਧ ਹੈਗਾ ਉਸ ਹਿਸਾਬ ਨਾਲ ਝੋਨਾ ਬੀਜ ਸਕਦੇ ਆ। ਤਾਂ ਤਰਵੱਤਰ ਵਾਲਿਆਂ ਨੇ ਪਿਛਲੇ ਪੈਰ ਝੋਨਾ ਬੀਜ ਕੇ ਸ਼ਾਮ ਦੇ ਸਮੇਂ ਠੰਡੇ ਠੰਡੇ ਮੌਸਮ ਦੇ ਵਿੱਚ ਪ੍ਰਤੀ ਏਕੜ 60 ਗ੍ਰਾਮ 60 ਅਤੇ 1-1.25 ਲੀਟਰ ਪੈਂਡੀ ਮੈਥਾਲੀਨ ਜਿਹੜੀ ਸਟੋਂਪ ਦੇ ਨਾਂ 'ਤੇ ਆਉਂਦੀ ਹੈ ਉਹਦਾ 150 ਲੀਟਰ ਪਾਣੀ 'ਚ ਘੋਲ ਬਣਾ ਕੇ ਕਿੱਲੇ ਕਿੱਲੇ ਵਾਹਣ ਦੇ ਉੱਤੇ ਸਪਰੇਅ ਕਰ ਦੇਣਾ, ਸਲਾਬੇ ਵਾਹਣ ਦੇ ਉੱਤੇ ਸ਼ਾਮ ਦੇ ਸਮੇਂ। ਇਹਦੇ ਨਾਲ ਤੁਹਾਡੀ ਕੋਸ਼ਿਸ਼ ਰਹੇਗੀ ਕਿ ਨਦੀਨ ਨਾ ਜੰਮਣ। ਅਤੇ ਜਿਨ੍ਹਾਂ ਨੇ ਖੁਸ਼ਕ ਵੱਤਰ 'ਚ ਝੋਨਾ ਬੀਜ ਕੇ ਉੱਤੋਂ ਪਾਣੀ ਲਾਇਆ ਉਹਨਾਂ ਨੇ 24 ਘੰਟਿਆਂ ਬਾਅਦ ਜਦੋਂ ਖੇਤ 'ਚੋਂ ਪਾਣੀ ਖਤਮ ਹੋ ਗਿਆ ਇਹੀ ਇਸੇ ਅਨੁਪਾਤ 'ਚ ਇਹੀ ਦੋਨੇ ਜ਼ਹਿਰਾਂ ਜਿਹੜੀਆਂ ਹੈਗੀਆਂ 150-200 ਲੀਟਰ ਪਾਣੀ 'ਚ ਮਿਲਾ ਕੇ ਸ਼ਾਮ ਦੇ ਸਮੇਂ ਆਪਣੇ ਗਿੱਲੇ ਗਿੱਲੇ ਖੇਤ ਦੇ ਉੱਤੇ ਸਪਰੇਅ ਕਰ ਦੇਣੀ ਆ।
ਇਹਦੇ ਨਾਲ ਤੁਹਾਡੀ ਨਵੀਨ ਕੰਟਰੋਲ ਵਾਲਾ ਜਿਹੜਾ ਮਾਮਲਾ ਉਹਦੇ 'ਚ ਹੋ ਸਕਦਾ ਤੁਹਾਨੂੰ ਕੁਝ ਹੱਦ ਤੱਕ ਕਾਮਯਾਬੀ ਮਿਲ ਜਾਵੇ। ਹੁਣ ਬਿਜਾਈ ਜ਼ਮੀਨ ਦੀ ਤਿਆਰੀ ਤੋਂ ਲੈ ਕੇ ਬਿਜਾਈ ਦੀ ਗੱਲ ਤਾਂ ਕਰ ਲਈ ਹੈ, ਪਰ ਬਿਜਾਈ ਲਈ ਸਭ ਤੋਂ ਅਹਿਮ ਚੀਜ਼ ਹੁੰਦਾ ਬੀਜ, ਅਤੇ ਬੀਜ ਫਿਰ ਕਿਹੋ ਜਿਹਾ ਹੋਣਾ ਚਾਹੀਦਾ ਅਤੇ ਕਿੰਨੀ ਮਾਤਰਾ 'ਚ ਹੋਣਾ ਚਾਹੀਦਾ। ਸੋ ਦੋਸਤੋ, ਬਿਜਾਈ ਲਈ ਚਾਹੀਦਾ ਨਿੱਗਰ ਅਤੇ ਰੋਗ ਰਹਿਤ ਬੀਜ। ਜੇ ਤੁਹਾਡੇ ਕੋਲ ਨਿੱਗਰ ਅਤੇ ਰੋਗ ਰਹਿਤ ਬੀਜ ਹੈਗਾ ਤਾਂ 4.5 ਤੋਂ 5.5 ਕਿਲੋ ਬੀਜ ਪ੍ਰਤੀ ਏਕੜ ਕਾਫੀ ਹੈ ਪਰਮਲ ਵਰਾਇਟੀਆਂ ਦਾ, ਅਤੇ 4 ਤੋਂ 5 ਕਿਲੋ ਬੀਜ ਪ੍ਰਤੀ ਏਕੜ ਕਾਫੀ ਹੈ ਬਾਸਮਤੀ ਵਰਾਇਟੀਆਂ ਦਾ। ਹੁਣ ਨਿੱਗਰ ਅਤੇ ਰੋਗ ਰਹਿਤ ਬੀਜ ਕਿਵੇਂ ਹਾਸਲ ਕਰੀਏ ਤਾਂ ਉਹਦਾ ਤਰੀਕਾ ਨੋਟ ਕਰੋ। ਸਭ ਤੋਂ ਪਹਿਲਾਂ ਟੱਬ ਦੇ ਵਿੱਚ ਅੱਧ ਤੱਕ ਪਾਣੀ ਭਰੋ। ਹੁਣ ਇਸ ਪਾਣੀ 'ਚ ਦਰਮਿਆਨੇ ਦੇ ਸਾਈਜ਼ ਦਾ ਇੱਕ ਆਲੂ ਸੁੱਟ ਦਿਓ, ਆਲੂ ਪਾਣੀ 'ਚ ਡੁੱਬ ਜਾਵੇਗਾ। ਹੁਣ ਪਾਣੀ 'ਚ ਓਨਾ ਚਿਰ ਲੂਣ ਘੋਲਦੇ ਰਹੋ ਜਿੰਨਾ ਚਿਰ ਆਲੂ ਪਾਣੀ ਦੇ ਉੱਤੇ ਤੈਰਨ ਨਾ ਲੱਗ ਜਾਵੇ। ਜਿਵੇਂ ਹੀ ਆਲੂ ਪਾਣੀ ਦੇ ਉੱਤੇ ਤੈਰਨਾ ਸ਼ੁਰੂ ਕਰੇ, ਲੂਣ ਘੋਲਣਾ ਬੰਦ ਕਰ ਦਿਓ, ਆਲੂ ਬਾਹਰ ਕੱਢ ਦਿਓ, ਅਤੇ ਤੁਹਾਡੇ ਕੋਲ ਜਿਹੜਾ ਵੀ ਬੀਜ ਹੈਗਾ ਝੋਨੇ ਦਾ, ਬਾਜ਼ਾਰੂ ਜਾਂ ਘਰ ਦਾ, ਉਹਨੂੰ ਉੱਪਰੋਂ ਧਾਰ ਬੰਨ੍ਹ ਕੇ ਪਾਣੀ 'ਚ ਸੁੱਟੋ। ਤੁਸੀਂ ਦੇਖੋਗੇ ਬਹੁਤ ਸਾਰਾ ਬੀਜ ਪਾਣੀ ਦੇ ਉੱਪਰ ਤਰ ਗਿਆ। ਇਹ ਦੇਖ ਕੇ ਤੁਹਾਨੂੰ ਹੌਲੀ ਪੈ ਜਾਣਾ, ਪਰ ਘਬਰਾਇਓ ਨਾ, ਉਹ ਸਾਰੇ ਦਾ ਸਾਰਾ ਨਿਕੰਮਾ ਨਕਾਰਾ ਅਤੇ ਰੋਗੀ ਬੀਜ ਹੈ, ਉਹਨੂੰ ਬਾਹਰ ਸੁੱਟ ਦਿਓ। ਹੁਣ ਥੱਲੇ ਪਾਣੀ ਦੇ ਅੰਦਰ ਤੁਹਾਨੂੰ ਜਾਨਦਾਰ ਮਜ਼ਬੂਤ ਤਗੜਾ ਬੀਜ ਡੁੱਬਿਆ ਹੋਇਆ ਨਜ਼ਰ ਆਏਗਾ, ਪਰ ਉਹਦੇ ਵਿੱਚ ਵੀ ਕੁਝ ਮਾੜੇ ਦਾਣੇ ਆ। ਉਸ ਬੀਜ ਨੂੰ ਚੰਗੀ ਤਰ੍ਹਾਂ ਹੱਥ ਨਾਲ ਹਿਲਾਓ ਅਤੇ ਜਿੰਨੇ ਦਾਣੇ ਉੱਪਰ ਆ ਗਏ ਉਹ ਬਾਹਰ ਕੱਢ ਦਿਓ। ਦੁਬਾਰਾ ਫਿਰ ਇੱਦਾਂ ਹੀ ਕਰੋ, ਜਿੰਨੇ ਦਾਣੇ ਉੱਪਰ ਆਏ ਬਾਹਰ ਕੱਢ ਦਿਓ। ਤੀਸਰੀ ਵਾਰ ਫਿਰ ਥੱਲੜੇ ਬੀਜ ਨੂੰ ਹਿਲਾਓ, ਜਿੰਨੇ ਦਾਣੇ ਉੱਪਰ ਆਏ ਬਾਹਰ ਕੱਢ ਦਿਓ। ਚੌਥੀ ਅਤੇ ਆਖਰੀ ਵਾਰ ਜਦੋਂ ਤੁਸੀਂ ਡੁੱਬੇ ਹੋਏ ਬੀਜ ਨੂੰ ਹਿਲਾਓਗੇ ਤਾਂ ਗਿਣਤੀ ਦੇ ਕੁਝ ਕੁ ਦਾਣੇ ਉੱਪਰ ਆਉਣਗੇ, ਉਹ ਵੀ ਆਪਾਂ ਬਾਹਰ ਕੱਢ ਦੇਣੇ ਆ। ਇਸ ਤਰ੍ਹਾਂ ਸਾਰਾ ਮਾੜਾ ਬੀਜ ਬਾਹਰ ਹੋ ਗਿਆ ਅਤੇ ਜਿਹੜਾ ਡੁੱਬਿਆ ਹੋਇਆ ਬੀਜ ਆ ਇਹ ਸਾਰਾ ਸਾਡੇ ਕੰਮ ਦਾ। ਇਸ ਬੀਜ ਨੂੰ ਲੂਣ ਵਾਲੇ ਪਾਣੀ 'ਚੋਂ ਕੱਢ ਕੇ ਖੁੱਲ੍ਹੇ ਡੁੱਲੇ ਸਾਦੇ ਪਾਣੀ ਨਾਲ 2-3 ਵਾਰੀ ਧੋਵੋ ਅਤੇ ਜੀਭ ਨਾਲ ਚੱਖ ਕੇ ਦੇਖੋ। ਜੇ ਤੁਹਾਡੀ ਜੀਭ ਆਖੇ ਵੀ ਲੂਣ ਉੱਤਰ ਗਿਆ ਤਾਂ ਫਿਰ ਇਸ ਬੀਜ ਨੂੰ ਅਗਲੀ ਕਾਰਵਾਈ ਤਹਿਤ 24 ਤੋਂ 36 ਘੰਟਿਆਂ ਲਈ ਸਾਫ਼ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ। 24 ਤੋਂ 36 ਘੰਟਿਆਂ ਬਾਅਦ ਇਸ ਬੀਜ ਨੂੰ ਢਾਲੂ ਥਾਂ 'ਤੇ ਤਰਪਾਲ ਵਿਛਾ ਕੇ ਤਰਪਾਲ ਦੇ ਉੱਤੇ ਢੇਰੀ ਕਰ ਲਓ। ਪਾਣੀ ਰੁੜ ਜਾਏਗਾ, ਬੀਜ ਤਰਪਾਲ ਦੇ ਉੱਤੇ ਮੌਜੂਦ ਰਹੇਗਾ। ਹੁਣ ਇਸ ਬੀਜ ਦੇ ਵਿੱਚ ਇਹਨੂੰ ਰੋਗ ਰਹਿਤ ਕਰਨ ਲਈ ਤੁਸੀਂ 10 ml ਪ੍ਰਤੀ ਕਿਲੋ ਦੇ ਹਿਸਾਬ ਨਾਲ ਟ੍ਰਾਈਕੋਡਰਮਾ ਹਾਰਜੀਅਨਮ ਬਾਇਓਹਾਰਜ ਦੇ ਨਾਂ 'ਤੇ ਬਾਜ਼ਾਰ 'ਚ ਮਿਲੇਗਾ, ਇਹ ਇੱਕ ਬਾਇਓਫੰਗੀਸਾਈਡ ਹੈ, ਅਤੇ ਪ੍ਰਤੀ ਕਿਲੋ 10 ml ਹੀ ਬਾਇਓਨੀਮਾਟੋਨ ਜਾਂ ਪ੍ਰਤੀ ਕਿਲੋ 10 ਗ੍ਰਾਮ ਨਿਮਾਟੋ ਫਰੀ, ਇਹ ਜਿਹੜੀ ਬਾਇਓ ਦਵਾਈ ਹੈਗੀ ਆ ਨੀਮਾਟੋਡ ਨੂੰ ਕੰਟਰੋਲ ਕਰਨ ਵਾਲੀ, ਇਹਨੂੰ ਬੀਜ ਦੇ ਵਿੱਚ ਛਿੜਕ ਛਿੜਕ ਕੇ ਧੂੜ ਧੂੜ ਕੇ ਦੋਨੇ ਹੱਥਾਂ ਨਾਲ ਪੋਲਾ ਪੋਲਾ ਮਲ ਕੇ ਮਿਕਸ ਕਰ ਦੇਣਾ, ਅਤੇ ਫਿਰ ਬੀਜ ਨੂੰ ਆਪਾਂ ਛਾਵੇਂ ਸੁਕਾ ਕੇ ਸ਼ਾਮ ਦੇ ਸਮੇਂ ਜਿਹੜਾ ਹੈਗਾ ਸੀਡ ਦੇ ਨਾਲ ਖੇਤ 'ਚ ਡਰਿੱਲ ਕਰ ਦੇਣਾ। ਇਹ ਡਰਿੱਲ ਕਰਨ ਤੋਂ ਬਾਅਦ ਸਾਡਾ ਕੰਮ ਮੁਕੰਮਲ ਹੋ ਜਾਂਦਾ, ਅਤੇ ਜਦੋਂ ਅਸੀਂ ਅਗਲਾ ਪਾਣੀ ਲਾਵਾਂਗੇ ਝੋਨੇ ਨੂੰ, ਖੇਤ ਚੁੱਗੇ ਹੋਏ ਝੋਨੇ ਨੂੰ ਜਦੋਂ ਅਗਲਾ ਪਾਣੀ ਲਾਵਾਂਗੇ, ਉਸ ਮੌਕੇ ਅਸੀਂ ਪ੍ਰਤੀ ਏਕੜ 100 ਲੀਟਰ ਬਾਇਓਨੀਮਾਟੋਨ ਮਲਟੀਪਲਾਈ ਕੀਤਾ ਹੋਇਆ ਅਤੇ 100 ਲੀਟਰ ਹੀ ਟ੍ਰਾਈਕੋਡਰਮਾ ਹਾਜੀਅਨਮ ਮਲਟੀਪਲਾਈ ਕੀਤਾ ਹੋਇਆ ਖੇਤ ਦੇ ਵਿੱਚ ਚਲਾਵਾਂਗੇ, ਤਾਂ ਕਿ ਸਾਡੀ ਫਸਲ ਜਿਹੜਾ ਹੈਗਾ ਫੰਗਸ ਅਤੇ ਨੀਮਾਟੋਡ ਦੇ ਹਮਲੇ ਤੋਂ ਸੁਰੱਖਿਅਤ ਰਹੇ। ਇਹ ਦੋਨੇ ਦਵਾਈਆਂ ਮਲਟੀਪਲਾਈ ਕਿਵੇਂ ਕਰਨੀਆਂ, ਇਹਨਾਂ ਦੀ ਜਾਣਕਾਰੀ ਤੁਹਾਨੂੰ ਅਗਲੀ ਵੀਡੀਓ 'ਚ ਦੇਵਾਂਗੇ। ਅੱਜ ਲਈ ਇੰਨਾ ਹੀ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈੱਲ ਆਈਕੋਨ 'ਤੇ ਕਰ ਦਿਓ ਕਲਿੱਕ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।